ਪੁਰਤਗਾਲ ਅੱਜ ਦੀ ਤਰੀਕ 'ਚ ਵੀ ਲੋਕਾਂ ਦੀਆਂ ਜਿਹੜੀਆਂ ਫਸਟ ਚੁਆਇਸ ਬਣਿਆ ਹੋਇਆ, ਕਿਉਂਕਿ ਪੁਰਤਗਾਲ ਨੈਸ਼ਨੈਲਿਟੀ ਲਾਅ ਸਟਿਲ ਜਿਹੜੇ ਪੁਰਾਣੇ ਲਾਅ ਦੇ ਅਕੋਰਡਿੰਗ ਚੱਲ ਰਿਹਾ ਕਿ 5 ਸਾਲਾਂ 'ਚ ਤੁਹਾਡਾ ਜਿਹੜਾ ਪਾਸਪੋਰਟ ਮਿਲ ਜਾਣਾ। ਵਰਕ ਵੀਜ਼ਾ ਦਾ ਇੱਕ ਇਹੋ ਜਿਹਾ ਰਾਹ ਵਾ ਜਿਹਦੇ ਨਾਲ ਤੁਸੀਂ ਪੁਰਤਗਾਲ ਬੜੇ ਆਰਾਮ ਨਾਲ ਜਾ ਕੇ ਲੀਗਲ ਵੇ ਨਾਲ ਰਹਿ ਵੀ ਸਕਦੇ ਆ ਤੇ ਕੰਮ ਕਰ ਸਕਦੇ ਆ। ਪਰ ਜਿਹੜਾ ਜ਼ਿਆਦਾ ਕੁਐਰੀਜ਼ ਆ ਰਹੀਆਂ ਕਿ ਪੁਰਤਗਾਲ ਜਿਹੜਾ ਵਰਕ ਵੀਜ਼ਾ ਤੇ ਅੱਜ ਦੀ ਤਰੀਕ 'ਚ ਜਾਣਾ ਸਹੀ ਆ ਤੇ ਜਾ ਕੇ TRC ਲੈਣ 'ਚ ਕੀ ਸਮਾਂ ਲੱਗਦਾ, ਜਾਂ ਕਿਹੜੇ ਅੜਿੱਕੇ ਆ, ਜਾਂ ਕਿਹੜੀਆਂ ਚੀਜ਼ਾਂ ਜ਼ਰੂਰੀ ਆ ਤੁਸੀਂ ਜਾ ਕੇ ਪੁਰਤਗਾਲ ਕਰਨੀਆਂ ਵਾ TRC ਲੈਣ ਵਾਸਤੇ। ਸੋ ਉਸ ਬਾਬਤ ਹੀ ਇਹ ਵੀਡੀਓ ਆ, ਤਾਂ ਕਿ ਜਿਹੜੀਆਂ ਕੁਐਰੀਜ਼ ਆ ਉਹ ਆਪਾਂ ਵੀਡੀਓ 'ਚ ਕਵਰ ਕਰ ਦਈਏ। ਸੋ ਜੇ ਤੁਸੀਂ ਪੁਰਤਗਾਲ ਜਾਣ ਦੇ ਚਾਹਵਾਨ ਹੋ ਜਾਂ ਪੁਰਤਗਾਲ ਤੁਸੀਂ ਹਲੇ ਪਹੁੰਚੇ ਹੋ ਤਾਂ ਵੀਡੀਓ ਤੁਹਾਡੇ ਵਾਸਤੇ ਬਹੁਤ ਲਾਭਦਾਇਕ ਹੋਏਗੀ। ਇਸ ਨੂੰ ਅੰਤ ਤੱਕ ਜ਼ਰੂਰ ਦੇਖਿਓ। ਨਵੇਂ ਵਿਊਅਰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਪਾਂ ਗੱਲ ਕਰਦੇ ਹਾਂ ਪੁਰਤਗਾਲ ਦਾ ਜਿਹੜਾ ਵਰਕ ਵੀਜ਼ਾ, ਇਹਨੂੰ D1 ਵੀਜ਼ਾ ਵੀ ਕਹਿੰਦੇ ਆ। ਸੋ ਚਾਹੇ ਤੁਸੀਂ ਨੇਪਾਲ, ਬੰਗਲਾਦੇਸ਼, ਇੰਡੀਆ, ਪਾਕਿਸਤਾਨ ਕਿਤੋਂ ਵੀ ਹੋ, ਜ਼ਿਆਦਾਤਰ ਲੋਕ ਆਪਣੇ ਇੱਥੋਂ ਹੀ ਪੁਰਤਗਾਲ ਆਉਂਦੇ ਆ। D1 ਦਾ ਹੁਣ ਸਹਾਰਾ ਲੈਂਦੇ ਆ ਪੁਰਤਗਾਲ ਐਂਟਰ ਕਰਨ ਦਾ। D1 ਲੈਣ ਵਾਸਤੇ ਪਹਿਲਾਂ ਤਾਂ ਤੁਹਾਨੂੰ BFS ਜਿਹੜੀ ਸਭ ਤੋਂ ਵੱਡੀ ਜਿਹੜੀ ਅੜਿੱਕਾ ਵਾ ਵੀਜ਼ਾ ਲੈਣ ਵਾਸਤੇ ਅਪਾਇੰਟਮੈਂਟ ਦਾ ਮਸਲਾ ਵਾ, ਕਿ ਉਹ ਮੈਂ ਬਹੁਤ ਵਾਰ ਦੱਸ ਚੁੱਕਿਆ ਸਕੈਮ ਚੱਲਦਾ ਵਾ ਤੇ ਅਪਾਇੰਟਮੈਂਟਸ ਪਹਿਲਾਂ ਹੀ ਸਲੋਟ ਚੁੱਕ ਲੈਂਦੇ ਆ ਏਜੰਟ ਤੇ ਤੁਹਾਨੂੰ ਬਾਅਦ ਚੋਂ ਪੈਸਿਆਂ ਦੀਆਂ ਮਹਿੰਗੇ ਮੁੱਲ ਦੀਆਂ ਉਹ ਸਲੋਟ ਜਿਹੜੀ ਜਿਹਦਾ 1 ਰੁਪਈਆ ਨਹੀਂ ਹੈਗਾ ਪਰ ਤੁਹਾਨੂੰ ਉਹ ਪੇ ਕਰਨੇ ਪੈਂਦੇ ਕਿਉਂਕਿ ਅਪਾਇੰਟਮੈਂਟਸ ਨਹੀਂ ਮਿਲ ਰਹੀਆਂ। ਸੋ ਜਦੋਂ ਤੁਸੀਂ ਉਹ ਸਾਰੀ ਅਪਾਇੰਟਮੈਂਟ ਦਾ ਜੇ ਕੋਈ ਤੁਹਾਡਾ ਬੰਦਾ ਜਾਣਦਾ ਵਾ ਜਿਵੇਂ ਵੀ ਕਿਵੇਂ ਕਰਦੇ ਆ ਤਾਂ 7 ਤੋਂ 8 ਮਹੀਨੇ ਕਈਆਂ ਨੂੰ ਲੱਗੇ ਇਹ ਅਪਾਇੰਟਮੈਂਟਸ ਲੈਣ ਨੂੰ, ਤੇ ਉਸ ਤੋਂ ਬਾਅਦ 3 ਤੋਂ 4 ਮਹੀਨੇ ਜਿਹੜਾ ਨਾਰਮਲ ਜਿਹੜਾ ਟਾਈਮ ਲੱਗ ਰਿਹਾ। ਕੋਈ ਕਿਸਮਤ ਵਾਲਾ ਹੀ ਆ ਜਿਹਦਾ ਮਹੀਨੇ 'ਚ ਵੀਜ਼ਾ ਆਇਆ ਹੋਊ, ਪਰ ਜ਼ਿਆਦਾਤਰ 3 ਤੋਂ 4 ਮਹੀਨੇ ਵੀਜ਼ਾ ਲੈਣ ਨੂੰ ਲੱਗਣਗੇ। ਉਸ ਤੋਂ ਬਾਅਦ ਜਦੋਂ ਤੁਸੀਂ ਪੁਰਤਗਾਲ ਪਹੁੰਚਦੇ ਆ, ਜ਼ਿਆਦਾਤਰ ਏਜੰਟਾਂ ਥਰੂ ਜਿਹੜੇ ਆਉਂਦੇ ਆ ਬੰਦੇ ਉਹ ਆਪਣੇ ਮੋਹਰੇ ਵੀ ਦੇਸੀ ਬੰਦੇ ਹੁੰਦੇ ਆ ਖੇਤਾਂ ਜਿਨ੍ਹਾਂ ਨੇ ਠੇਕਾ ਚੁੱਕਿਆ ਵਾ। ਸੋ ਜਾਂ ਤਾਂ ਉਹ ਇਹ ਗੱਲ ਹੁੰਦੀ ਹੈ ਕਿ ਸਾਡਾ ਸਿਰਫ ਵੀਜ਼ਾ ਲਵਾਉਣਾ, ਕੰਮ ਨਹੀਂ ਮਿਲਣਾ, ਜਾਂ ਉਹ ਕੰਮ ਵੀ ਤੁਸੀਂ ਕਰੀ ਜਾਂਦੇ ਆ। ਨਵੇਂ ਬੰਦਿਆਂ ਨੂੰ ਪਤਾ ਨਹੀਂ ਕਿਹੜੀਆਂ ਚੀਜ਼ਾਂ ਜਾ ਕੇ ਕਰਨੀਆਂ ਜ਼ਰੂਰੀ ਆ। ਸੋ ਮੈਂ ਦੱਸਣ ਜਾ ਰਿਹਾ, ਪਹਿਲਾ ਹੈਗਾ ਫਾਈਨਾਂਸਾ ਨੰਬਰ ਜਿਹਨੂੰ NIF ਨੰਬਰ ਕਹਿ ਦਿੰਦੇ ਆ। ਦੂਜਾ ਹੈਗਾ ਸੁਗਰੌਂਸਾ ਸੋਸ਼ਲ ਸਿਕਿਉਰਿਟੀ ਨੰਬਰ ਜਿਹਨੂੰ NIS ਵੀ ਕਹਿ ਦਿੰਦੇ ਆ। ਸੋ ਇਹ ਦੋ ਚੀਜ਼ਾਂ ਬਹੁਤ ਹੋਣੀਆਂ ਜ਼ਰੂਰੀ ਆ। ਇਹ ਕੰਪਨੀ ਨੇ ਜ਼ਿਆਦਾਤਰ ਜਿਹੜੀਆਂ ਬਣਾਉਣੀਆਂ ਹੁੰਦੀਆਂ ਤੁਹਾਡੀਆਂ ਜੋ ਤੁਸੀਂ ਪੁਰਤਗਾਲ ਪਹੁੰਚ ਜਾਂਦੇ। ਸੋ ਜੇ ਤੁਹਾਨੂੰ ਵਰਕ ਕੰਟਰੈਕਟ ਵੀਜ਼ੇ ਤੋਂ ਪਹਿਲਾਂ ਜਿਹੜਾ ਮਿਲਿਆ ਵਾ ਉਹ ਨਾਲ ਲੈ ਕੇ ਜਾਣਾ ਨਾ ਭੁੱਲਿਓ, ਕਿਉਂਕਿ ਇਹ ਤੁਹਾਡੇ ਲਈ ਬਹੁਤ ਲਾਭਦਾਇਕ ਸਿੱਧ ਹੋਊਗਾ TRC ਲੈਣ 'ਚ। ਪਰ ਗੱਲ ਇਹ ਕਿ ਕੰਪਨੀਆਂ ਤੁਹਾਨੂੰ ਇਹ ਚੀਜ਼ਾਂ ਨਹੀਂ ਦੱਸਦੀ ਕਿਉਂਕਿ ਤੁਸੀਂ ਨਵੇਂ ਆ। ਤੁਹਾਨੂੰ ਜਾਂ ਖੇਤਾਂ ਵਿੱਚ ਜਾਂ ਕੰਸਟਰਕਸ਼ਨ ਦੇ ਇਹੋ ਜਿਹੇ ਕੰਮ ਜਿਹੜੇ ਵੀਜ਼ੇ ਜ਼ਿਆਦਾ ਮਿਲਦੇ ਆ। ਏਜੰਟ ਦੇ ਬੰਦੇ ਆ ਜਿਨ੍ਹਾਂ ਨੇ ਵੀਜ਼ੇ ਲਵਾਏ ਆ, ਉਹ ਆਪਣੇ ਹੀ ਘਰ ਤੁਹਾਨੂੰ ਰੱਖਦੇ ਆ, ਘਰ ਤੋਂ ਕੰਮ, ਕੰਮ ਤੋਂ ਘਰ। ਸੋ ਜਿਹਦੇ ਕਰਕੇ ਤੁਹਾਡਾ ਦਾਇਰਾ ਜਿਹੜਾ ਵਾ ਬਾਹਰਲੇ ਲੋਕਾਂ ਨਾਲ ਨਾ ਮਿਲੇ, ਕਿਉਂਕਿ NIF ਤੇ NIS ਤੋਂ ਬਿਨਾਂ ਦੋਸਤੋ ਕੰਪਨੀ ਕੋਈ ਵੀ ਕੰਮ ਤੇ ਨਹੀਂ ਚਾੜ ਸਕਦੀ ਤੇ ਵਰਕ ਕੰਟਰੈਕਟ ਤੋਂ ਬਿਨਾਂ। ਸੋ ਇਹ ਜਿਹੜੀਆਂ ਵਰਕ ਕੰਟਰੈਕਟ ਆ ਤੁਹਾਨੂੰ ਵੀਜ਼ੇ ਲਈ ਉਹ ਦੇ ਦੋਗੇ, ਪਰ ਉਹ 3 ਤਰ੍ਹਾਂ ਦਾ ਹੁਣ ਵਰਕ ਕੰਟਰੈਕਟ ਚੱਲਦਾ ਪੁਰਤਗਾਲ। ਇੱਕ ਹੁੰਦਾ ਪਾਰਸ਼ੀਅਲ ਮਤਲਬ ਟੈਂਪਰੇਰੀ ਬੰਦਾ ਰੱਖਣਾ, ਇੱਕ ਹੁੰਦਾ ਲਿਮਟਿਡ ਟਾਈਮ ਵਾਸਤੇ ਰੱਖਣਾ, ਇੱਕ ਹੁੰਦਾ ਫੁੱਲ ਫਲੈਜ ਜਿਹੜਾ ਵਰਕ ਪਰਮਿਟ ਭਾਵ ਫੁੱਲ ਟਾਈਮ ਜਿਹੜੀ ਜੌਬ ਆਫਰ ਆ। ਸੋ ਇਹ ਬੰਦਿਆਂ ਨੂੰ ਨਾ ਪਤਾ ਹੋਣ ਕਰਕੇ ਉਹ ਤੁਹਾਡਾ ਲਾਹਾ ਲੈਂਦੇ ਆ, ਜਿਹਦੇ ਆਧਾਰ ਤੇ ਬਾਅਦ ਚੋਂ ਵੀਜ਼ਾ ਖਤਮ ਹੋ ਜਾਂਦਾ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਹੋ ਕੀ ਜਾਂਦਾ। ਕਿਉਂਕਿ ਘੱਟੋ ਘੱਟ 2 ਸਾਲ ਦਾ ਜਿਹੜਾ ਵਰਕ ਵੀਜ਼ਾ ਪੁਰਤਗਾਲ ਦਾ ਲੱਗਦਾ। ਤੇ ਜਾ ਕੇ ਤੁਸੀਂ ਜਿਹੜੀਆਂ ਮੈਂ ਚੀਜ਼ਾਂ ਕਹੀਆਂ ਇਹ ਕਰਨੀਆਂ, NIF ਬਣਾਉਣਾ ਆਪਣਾ, ਫਾਈਨਾਂਸਾ ਨੰਬਰ ਤੇ ਸੋਸ਼ਲ ਸਿਕਿਉਰਿਟੀ ਨੰਬਰ ਇਹ ਕੰਪਨੀ ਮਗਰ ਪੈ ਕੇ, ਕਿਉਂਕਿ ਜਿਹੜਾ NIS ਭਰਨਾ ਵਾ, ਸੋਸ਼ਲ ਸਿਕਿਉਰਿਟੀ ਨੰਬਰ ਉਹ ਸਰਕਾਰ ਨੂੰ ਜਾਣਾ ਵਾ। ਉਹ ਤਾਂ ਹੀ ਜਾਊਗਾ ਜੇ ਤੁਹਾਨੂੰ ਜੈਨੂਇਨ ਪੇ ਆ ਰਹੀ ਆ ਸਾਡੇ ਖਾਤੇ ਵਿੱਚ। ਫਾਈਨਾਂਸਾ ਜਿਹੜਾ ਹੋਣਾ ਤਾਂ ਜ਼ਰੂਰੀ ਆ ਜਿਹੜਾ ਤੁਹਾਡਾ ਟੈਕਸ ਭਰ ਹੋਣਾ, ਜਾਂ ਹੋਰ ਜਿਹੜੇ ਤੁਹਾਨੂੰ ਬੈਨੀਫਿਟ ਮਿਲਣੇ ਆ ਉਹ NIF ਨੰਬਰ ਥਰੂ ਮਿਲਣੇ ਆ। ਬਾਕੀ ਕੋਈ ਸੋਸ਼ਲ ਵੈਲਫੇਅਰ ਬੈਨੀਫਿਟ ਮਿਲਦਾ ਜੇ ਸਰਕਾਰ ਦਿੰਦੀ ਆ ਸਾਰਿਆਂ ਨੂੰ, ਤਾਂ ਜੇ ਤੁਹਾਡਾ NIS ਜਿਹੜਾ ਪੋਰਟਲ ਆ ਉਹਦੇ ਵਿੱਚ ਥਰੂ ਅਕਾਊਂਟ ਅਟੈਚ ਹੁੰਦਾ ਤੁਹਾਡਾ ਬੈਂਕ ਖਾਤਾ, ਉਹਦੇ ਨਾਲ ਤੁਹਾਨੂੰ ਜਿਹੜੇ ਸਰਕਾਰੀ ਜਿਹੜੇ ਬੈਨੀਫਿਟ ਮਿਲਦੇ ਆ। ਪਰ ਇਹ ਦੋ ਚੀਜ਼ਾਂ ਜੇ ਨਹੀਂ ਹੈਗੀਆਂ ਪੁਰਤਗਾਲ ਦੇ ਲਾਅ ਦੇ ਅਕੋਰਡਿੰਗ ਤੁਸੀਂ ਕੰਮ ਤੇ ਨਹੀਂ ਚਾੜ ਸਕਦੀ ਕੰਪਨੀ। ਸੋ ਆਪਣੇ ਬੰਦੇ ਨੂੰ ਇਹ ਚੀਜ਼ਾਂ ਪਤਿਆਂ ਨਹੀਂ। ਹੁਣ ਜਦੋਂ ਤੁਹਾਡਾ NIF ਬਣ ਗਿਆ, NIS ਬਣ ਗਿਆ, ਵਰਕ ਕੰਟਰੈਕਟ ਹੈਗਾ, ਤੁਸੀਂ ਵਕੀਲ ਰਾਹੀਂ ਕੋਰਟ ਕੇਸ ਲਾਉਣਾ, ਕਿਉਂਕਿ ਵੈਸੇ ਤੁਹਾਨੂੰ ਪਤਾ ਪੁਰਤਗਾਲ 'ਚ ਜਿਹੜੇ ਪਹਿਲਾਂ ਵੀ ਜਿਹੜੇ TRC ਚਾਹੇ ਪਹਿਲੀ ਲੈ ਰਹੇ ਆ ਜਾਂ ਦੂਜੀ ਲੈ ਰਹੇ ਆ, ਅਪਾਇੰਟਮੈਂਟਸ ਨਹੀਂ ਮਿਲ ਰਹੀਆਂ ਇਮੀਗ੍ਰੇਸ਼ਨ ਜਿਹੜਾ ਦਫ਼ਤਰ ਆ। ਸੋ ਇਸ ਕਰਕੇ ਕੋਰਟ ਕੇਸ ਲਾ ਕੇ ਤੁਸੀਂ ਆਪਣਾ ਅਪਾਇੰਟਮੈਂਟ ਪਿਕ ਕਰੋਗੇ, ਤੁਹਾਡੇ ਬਾਇਓਮੈਟ੍ਰਿਕ ਹੋਊਗੀ ਤੇ 3 ਤੋਂ 4 ਮਹੀਨੇ 'ਚ ਤੁਹਾਡੀ TRC ਆ ਜਾਊਗੀ। ਸੋ 5-6 ਜਿਹੜੇ ਆ ਵੀਰ ਇਹੋ ਜਿਹੇ ਆ ਜਿਨ੍ਹਾਂ ਵਿਚਾਰਿਆਂ ਨੂੰ ਪਤਾ ਨਹੀਂ NIF ਤੇ NIS ਕੀ ਹੁੰਦਾ, ਤੇ ਵੀਜ਼ਾ ਖਤਮ ਕਰਾ ਰਹੇ ਆ। 2 ਮਹੀਨੇ ਆ, ਕਿਸੇ ਦੇ 6 ਮਹੀਨੇ ਰਹਿੰਦੇ ਆ,
ਕਹਿੰਦੇ ਸਾਨੂੰ ਤਾਂ ਪਤਾ ਨਹੀਂ ਭਾਜੀ, ਸਾਨੂੰ ਤਾਂ ਇਹ ਦੱਸਿਆ ਨਹੀਂ। ਭਾਵ ਕੰਪਨੀ ਨੇ ਫ੍ਰੀ ਖਾਤੇ 'ਚ ਕੰਮ ਕਰਾ ਲਿਆ, ਤੁਹਾਡਾ ਸਾਰਾ ਜਿਹੜਾ ਸੋਸ਼ਲ ਸਿਕਿਉਰਿਟੀ ਵੀ ਖਾ ਗਈ, ਤੁਹਾਡਾ ਟੈਕਸ ਵੀ ਖਾ ਗਈ, ਤੇ ਤੁਹਾਨੂੰ ਇਹੀ ਲੱਗਾ ਰਿਹਾ ਕਿ ਹਾਂ ਬਈ ਸਾਨੂੰ ਜਿਹੜਾ 500 600 700 ਤੁਹਾਨੂੰ ਪਤਾ ਵੀ ਨਹੀਂ ਹੈ। ਇਸ ਵੇਲੇ ਪੁਰਤਗਾਲ ਦੀ ਜਿਹੜੀ ਜੈਨੂਅਨ ਪੇ ਆ ਉਹ 870 ਆ ਘੱਟੋ ਘੱਟ, ਉਤੋਂ ਘੱਟ ਜਿਹੜੇ ਯੂਰੋ ਉਹ ਦੇ ਨਹੀਂ ਸਕਦੀ ਕੋਈ ਕੰਪਨੀ। ਸੋ ਉਹ ਤੁਹਾਡਾ ਸਾਰਾ ਖਾ ਗਏ ਆ। ਤੁਸੀਂ ਇਹਦੇ ਚਾਰਜ ਬੈਠੇ ਰਹੇ ਕਿ ਤੁਹਾਡਾ ਵਰਕ ਵੀਜ਼ਾ ਲੱਗਾ। ਇਹ ਚੀਜ਼ਾਂ ਦਾ ਖਿਆਲ ਰੱਖੋ ਤਾਂ ਕਿ ਤੁਸੀਂ ਜਾਂਦੇ ਸਾਰ ਜਿਹੜਾ ਮੈਂ ਦੱਸਿਆ ਇਹ ਕੰਮ ਕਰਕੇ ਆਪਣੀ TRC ਘੱਟੋ ਘੱਟ, ਜੇ ਤੁਸੀਂ ਜੈਨੂਅਨ ਵੇ ਨਾਲ ਜਿਹੜਾ ਮੈਂ ਦੱਸਿਆ ਚੱਲੂਗੇ 6 ਮਹੀਨੇ ਪੁਰਤਗਾਲ ਪਹੁੰਚਦੇ ਸਾਰ ਵਿੱਚ ਤੁਹਾਡੀ TRC ਸਾਡੇ ਹੱਥ ਵਿੱਚ ਹੋਊਗੀ। ਕਿਉਂਕਿ ਜੇ TRC ਤੁਹਾਡੀ ਨਹੀਂ ਹੈਗੀ ਤਾਂ ਤੁਸੀਂ ਉੱਥੇ ਸਟੇ ਕਰਨਾ ਮੁਸ਼ਕਲ ਹੋ ਜਾਏਗਾ, ਤੇ ਗਾਂ ਤੁਸੀਂ ਕਿਵੇਂ ਆਪਣਾ ਪਾਸਪੋਰਟ ਲਈ ਦਾਵਾ ਸਾਬਤ ਕਰ ਪਾਓ। ਜਿਹੜੀਆਂ ਕੁਐਰੀਜ਼ ਆ ਰਹੀਆਂ ਸੀਗੀਆਂ ਕਿ ਭਾਜੀ ਹੁਣ ਕੀ ਕਰੀਏ, ਕਿੱਦਾਂ ਕਰੀਏ, ਉਹ ਟੂ ਲੇਟ ਵਾ। ਤੁਸੀਂ ਤਾਂ ਹੁਣ ਵਕੀਲ ਕਰਕੇ ਕੰਪਨੀ ਤੇ ਜਿਹੜਾ ਕੋਰਟ ਕੇਸ ਕਰ ਸਕਦੇ ਆ, ਕਿਉਂਕਿ ਤੁਹਾਨੂੰ ਨਹੀਂ ਨੌਲੇਜ। ਉਹ ਵਕੀਲ ਕੰਪਨੀ ਤੋਂ ਜਿਹੜਾ ਸਾਰਾ ਜਿਹੜਾ ਤੁਹਾਡਾ ਬੈਨੀਫਿਟ ਆ ਉਹ ਵੀ ਮੜਾਏਗਾ, ਤੇ ਨਾਲ ਹੋ ਸਕਦਾ ਵਾ ਗਵਰਨਮੈਂਟ ਤੁਹਾਨੂੰ ਕੋਈ ਹੋਰ ਆਪਸ਼ਨ ਦੇ ਦੇ ਜਾਂ ਵੀਜ਼ੇ ਦੀ। ਸੋ ਉਹਨਾਂ ਵਾਸਤੇ ਤਾਂ ਇਹ ਆਪਸ਼ਨ ਆ, ਪਰ ਨਵੇਂ ਜਿਹੜਾ ਮੈਂ ਦੱਸਿਆ ਉਵੇਂ ਤੁਸੀਂ ਜ਼ਰੂਰ ਕਰਿਓ। ਨਿਸ ਤੇ ਵਰਕ ਕੰਟਰੈਕਟ ਦੇ ਨਾਲ ਜਿਹੜਾ ਤੁਸੀਂ ਹੁਣ ਡੈਕਲੇਰੇਸ਼ਨ ਜਿਹੜੀ ਆ ਯੂਨਤਾ, ਪਹਿਲਾਂ ਤਾਂ ਤੁਹਾਡਾ ਬਣ ਜਾਂਦਾ ਸੀ ਜਿੱਥੇ ਤੁਸੀਂ ਰਹਿੰਦੇ ਆ, ਪਰ ਹੁਣ ਡੈਕਲੇਰੇਸ਼ਨ ਲੱਗੇਗੀ ਮਾਲਕ ਵੱਲੋਂ ਜਿੱਥੇ ਤੁਸੀਂ ਰਹਿ ਰਹੇ ਆ, ਤੇ ਇਹ ਚੀਜ਼ਾਂ ਲਾ ਕੇ ਕੋਰਟ ਕੇਸ ਲਾ ਕੇ ਵਕੀਲ ਦੀ ਮਦਦ ਨਾਲ TRC ਲੈ ਸਕਦੇ ਆ ਅਪਾਇੰਟਮੈਂਟ ਚੁੱਕ ਕੇ ਐਵਾਂ ਵਿੱਚ। ਇਹ ਸਾਰਾ ਪ੍ਰੋਸੈਸ ਚੱਲਣਾ ਵਾ, ਜੋ ਮੈਂ ਕੋਸ਼ਿਸ਼ ਕੀਤੀ ਆ ਸ਼ਾਰਟਕਟ ਤੇ ਸੌਖੇ ਤਰੀਕੇ ਦੱਸਣ ਦੀ, ਤਾਂ ਕਿ ਜਿਹੜੇ ਬਾਰ-ਬਾਰ ਪੁੱਛ ਰਹੇ ਆ ਉਹਨਾਂ ਦੀ ਇਹ ਭੁਲੇਖੇ ਦੂਰ ਹੋ ਸਕਣ ਕਿ ਖਰੇ ਵਰਕ ਵੀਜ਼ਾ ਲੱਗ ਗਿਆ ਤਾਂ ਅਸੀਂ ਹੁਣ ਪੁਰਤਗਾਲ ਪੱਕੇ ਹੋ ਗਏ। ਸੋ ਇਹ ਚੀਜ਼ਾਂ ਵਾ ਜਿਹੜੀਆਂ ਤੁਹਾਨੂੰ ਜ਼ਰੂਰੀ ਆ ਖਿਆਲ ਰੱਖਣੀਆਂ। ਬਾਕੀ ਦੱਸਿਓ ਇਹ ਜਾਣਕਾਰੀ ਕਿਵੇਂ ਲੱਗੀ, ਲਾਈਕ ਤੇ ਕਮੈਂਟ ਕਰਕੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਆ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰੱਖਾ।